ਕਹਿੰਦੇ ਨੇ ਕਿ ਜਾਲੇ ਦਾਰੂ ਪੀਂਦਾ ਸੀ ਛੇਤੀ ਮਰ ਗਿਆ ਹਨਾ। ਦਾਰੂ ਪੀਣ ਦਾ ਢੰਗ ਕਿੱਦਾਂ ਦਾ ਹੁੰਦਾ ਹੈ? ਇਹ ਨਹੀਂ ਕਹਿੰਦੇ ਕਿ ਹੁਣ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਦਾਰੂ ਪੀਣ ਲੱਗ ਜਾਓ। 1970 ਅੱਠਵੀਂ ਬੋਤਲ ਸੀ। 40 ਸਾਲਾਂ ਦੇ ਵਿੱਚ ਕਿੰਨੀ ਦਾਰੂ ਪੀਂਦੇ ਹੋ ਬਾਈ? ਉਹ ਚ ਮਿੱਠਾ ਪਾ ਕੇ ਨਿਕਲਦੀ ਨੇ ਦਾਰੂ। ਕਹਿੰਦੇ ਵੀ 2 ਟਰਾਲੀਆਂ ਗੁੜ ਦੀਆਂ ਪੀ ਗਿਆ ਬਾਈ। ਤੇ ਕਦੇ ਬਾਈ ਕੋਈ ਸਰੀਰ ਤੰਗ ਹੋਇਆ ਹੋਵੇ? ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮੱਤ ਸ਼ੇਰਵਾਲਾ। ਅੱਜ ਇੱਕ ਖਾਸ ਸਾਡੇ ਅਜੀਜ਼ ਮਿੱਤਰ ਸਾਡੇ ਮਾਮੇ ਦੇ ਮੁੰਡੇ ਨਾਲ ਤੁਹਾਡੀ ਮੁਲਾਕਾਤ ਕਰਾਉਣ ਲੱਗਿਆ ਜੀ, ਪਿੰਡ ਕਾਂਜਲੇ ਤੋਂ। ਨਾਂ ਭੋਲਾ ਜੀ, ਸਤਿ ਸ਼੍ਰੀ ਅਕਾਲ ਭੋਲੇ ਵੀਰੇ। ਅਵਤਾਰ ਸਿੰਘ ਭੋਲਾ, ਕਿੰਨੀ ਉਮਰ ਹੋ ਗਈ? 62 ਤੇ ਇਹ ਅਸੀਂ ਬਸ ਖਾਸ ਗੱਲਬਾਤ ਇਹ ਕਰਾਂਗੇ ਕਿ ਲੋਕ ਕਹਿੰਦੇ ਨੇ ਕਿ ਜਾਲੇ ਦਾਰੂ ਪੀਂਦਾ ਸੀ ਛੇਤੀ ਮਰ ਗਿਆ ਹਨਾ, ਪਰ ਦਾਰੂ ਪੀਣ ਦੇ ਪਲੈਨ ਕਿੱਦਾਂ ਦੇ ਹੁੰਦੇ ਹਨਾ, ਦਾਰੂ ਪੀਣ ਦਾ ਢੰਗ ਕਿੱਦਾਂ ਦਾ ਹੁੰਦਾ। ਇਹ ਨਹੀਂ ਕਹਿੰਦੇ ਕਿ ਹੁਣ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਦਾਰੂ ਪੀਣ ਲੱਗ ਜਾਓ, ਪਰ ਅਸੀਂ ਇਹ ਕਹਿੰਦੇ ਵੀ ਇੱਕ ਜਿਉਂਦੀ ਜਾਗਦੀ ਮਿਸਾਲ ਮੈਂ ਤੁਹਾਨੂੰ ਦਿਖਾਉਣ ਲੱਗਾ ਹਨਾ, ਤੇ ਗੱਲ ਕਰਨ ਲੱਗਿਆ ਬਾਈ ਭੋਲੇ ਨਾਲ, ਉਸਤਾਦ ਨਾਲ। ਤੇ ਬਾਈ ਜੀ, ਕਿੰਨੀ ਉਮਰ ਤੋਂ ਦਾਰੂ ਪੀਣ ਲੱਗੇ ਤੁਸੀਂ? 1970 ਅੱਠਵੀਂ ਬੋਤਲ ਸੀ। ਤੇ ਲਗਭਗ ਕਿੰਨੇ ਸਾਲ ਹੋ ਗਏ 1970 ਤੋਂ ਲੈ ਕੇ ਹੁਣ ਤੱਕ? ਇੱਕ ਮਿੰਟ, 24 ਤੇ ਆ ਹੋ ਗਏ ਉਸਤਾਦ ਆਪਣੇ 45 ਸਾਲ। ਤੇ 45 ਸਾਲਾਂ ਦੇ ਵਿੱਚ ਕਿੰਨੀ ਦਾਰੂ ਪੀਂਦੇ ਹੋ ਬਾਈ? ਜਿਹੜਾ ਉਹ ਚ ਮਿੱਠਾ ਪਾ ਕੇ ਨਿਕਲਦੀ ਨੇ ਦਾਰੂ। ਕਹਿੰਦੇ ਵੀ 2 ਟਰਾਲੀਆਂ ਗੁੜ ਦੀਆਂ ਪੀ ਗਿਆ ਬਾਈ। ਤੇ ਕਦੇ ਬਾਈ ਕੋਈ ਸਰੀਰ ਤੰਗ ਹੋਇਆ ਹੋਵੇ? ਸਾਢੇ 3 ਵਜੇ ਉੱਠਦੇ ਆ ਸ਼ਾਮ ਨੂੰ। ਕਿੰਨੇ ਵਜੇ ਪੈਕ ਲਾਉਂਦੇ ਹੋ? 5-5.5 ਵਜੇ ਪੈਕ ਲਾ ਕੇ 3-4। ਅੱਛਾ, ਰੋਟੀ ਖਾ ਕੇ ਪੈ ਜਾਂਦੇ 8 ਵਜੇ। ਵਧੀਆ ਨੀਂਦ ਆਉਂਦੀ ਹੈ? ਵਧੀਆ ਨੀਂਦ ਆਉਂਦੀ, ਵਧੀਆ। ਓਕੇ, ਇਹਨਾਂ ਦਿਨਾਂ ਚ ਤੜਕੇ ਤੋਂ ਲੈ ਕੇ ਸ਼ਾਮ ਤੱਕ ਕਿੰਨੇ ਦਿਨ ਪੀਤੀ ਹੈ? ਉਹ ਜੋ ਸਹੁਰੀ ਜਾਂਦੇ ਆ ਵਾਲੇ ਭੂਆ ਦੇ ਮੁੰਡੇ ਨਾਲ ਉਹਨੇ ਉੱਥੇ ਪੀਤੀ ਹੈ। ਅੱਛਾ, ਉਹ ਨਹੀਂ ਪੀਤੀ? ਉਹ ਸਰਾਣੇ ਆਪਣੇ 24 ਘੰਟੇ ਪੀਂਦੇ ਨੇ, ਕਦੇ ਗੱਲ ਨਹੀਂ, ਕਦੇ ਨਹੀਂ ਪੀਤੀ। ਤੇ ਮੈਂ ਸੁਣਿਆ ਤੁਸੀਂ ਹਾਕੀ ਵੀ ਖੇਡਦੇ ਸੀ? ਹਾਂ ਜੀ, ਹਾਕੀ ਮੈਂ 1976 ਚ ਪੰਜਾਬ ਖੇਡ ਕੇ ਆਇਆ। ਅੱਛਾ, ਕਿਹੜੀ ਸਾਈਡ ਖੇਡਦੇ ਹੋ ਜੀ? ਸਾਰੀ ਸਾਈਡ, ਲੈਫਟ ਆਊਟ ਵੀ, ਲੈਫਟ ਰਾਈਟ ਵੀ, ਲੈਫਟ ਸਾਈਡ ਫੁੱਲ ਬੈਕ, ਫੁੱਲ ਬੈਕ ਵੀ, ਸਾਰਾ ਮੈਂ ਸਾਰਾ ਕਵਰ ਕਰ, ਸੈਂਟਰ ਫਾਰਡ ਬੋਲਰ, ਥੋੜਾ ਮਹਿੰਦਰ ਸਿੰਘ ਜਿਹੜਾ ਡੀਪੀ ਹੈ। ਅੱਛਾ, ਉਹਨੂੰ ਪਤਾ ਮੇਰੇ ਬਾਰੇ। ਓਕੇ ਓਕੇ ਓਕੇ, ਇੱਕ ਦਿਨ ਵੀ ਛੱਡਿਆ ਮਲਾਲਾ? ਨਾ, ਇੱਕ ਨਾ ਮੰਗਲਵਾਰ ਨਾ ਵੀਰਵਾਰ, ਨਾ 10ਵੀਂ ਦਾ ਕੋਈ ਗਹਿਮੀ, ਮੰਗਲਵਾਰ ਨਾ ਵੀਰਵਾਰ ਕੋਈ ਦਿਨ ਦੁੰਦਾ ਨੀ, ਵਹਿਮ ਯਾਰ ਕੋਈ ਹਨਾ, ਚੁੱਪ ਕਰਕੇ ਵੜ ਜੇ ਠੇਕੇ ਜੇ ਘੁੱਟ ਪੀਣੀ ਹੋਵੇ ਹਨਾ, ਫਿਰ ਵੀਰਵਾਰ ਨਾ ਦੇਖੇ ਜੇ ਘੁੱਟ ਪੀਣੀ ਹੋਵੇ, ਤੇ ਹਮੇਸ਼ਾ ਖੁਸ਼ ਰਹਿਣਾ ਹਨਾ। ਵੀ ਤੁਹਾਡਾ ਕਹਿੰਦੇ ਜਦੋਂ ਦਾਰੂ ਪੀਂਦੇ ਤੁਹਾਡਾ ਮੂਡ ਕਿੱਦਾਂ ਦਾ ਡਿਪੈਂਡ ਇਹ ਕਰਦਾ ਵੀ ਤੁਸੀਂ ਉਹਨੂੰ ਸਟ੍ਰੈਸ ਦੇ ਵਿੱਚ ਪੀ ਰਹੇ ਹੋ ਜਾਂ ਖੁਸ਼ੀ ਚ ਪੀ ਰਹੇ ਹੋ? ਮਤਲਬ ਜਿੰਨੀ ਵਾਰ ਪੀਤੀ ਖੁਸ਼ੀ ਚ ਬਾਈ? ਖੁਸ਼ੀ ਪੀਤੀ ਹੈ, ਕਿਤੇ ਗਮੀ ਤਾਂ ਪੀਤੀ ਨੀ, ਤਾਂ ਹੀ ਮਤਲਬ 45 ਸਾਲ ਦਾ ਰਿਕਾਰਡ ਵੱਡੀ ਗੱਲਬਾਤ ਆ, ਕੋਈ ਆਪਾਂ ਨੇ ਦਿਲ ਤੇ ਸੋਚਿਆ ਨੀ ਹੈਗਾ। ਅੱਛਾ, ਬਾਲੇ ਕਹਿਣਗੇ ਕਿ ਦਾਰੂ ਨੂੰ ਪ੍ਰਮੋਸ਼ਨ ਕਰਦਾ, ਦਾਰੂ ਦੀ ਪ੍ਰਮੋਟ ਨੀ ਆਪਾਂ ਦਾਰੂ ਨੂੰ ਕਰਦੇ, ਪਰ ਇਹ ਦੱਸਣ ਲੱਗਿਆ ਕਿ ਜਿਹਨੇ ਮੈਂ ਦੇਖਿਆ ਬੁੜੀਆਂ ਦੇ ਵੀ ਲੀਵਰ ਖਰਾਬ ਹੋ ਜਾਂਦੇ ਨੇ, ਤੇ ਆ ਬਾਈ ਦੇ ਲੀਵਰ ਨੂੰ ਕੁਛ ਨੀ ਹੋਇਆ, ਉਹ ਪ੍ਰੋਬਲਮ ਤੁਹਾਡੀ ਪਤਾ ਕਿੱਥੋਂ ਆਉਂਦੀ ਆ? ਸਟ੍ਰੈਸ ਤੋਂ, ਤੁਹਾਡੇ ਦਿਮਾਗ ਤੋਂ ਆਉਂਦੀ ਹੈ। ਹਮੇਸ਼ਾ ਖੁਸ਼ ਰਹਿੰਦਾ ਬਾਈ, ਮੈਂ ਹੁਣ ਇਹ ਨਹੀਂ ਕਹੂੰਗਾ ਕਿ ਤੁਸੀਂ ਦਾਰੂ ਪੀਣ ਲੱਗ ਜਾਓ, ਪਰ ਮੇਰਾ ਕਹਿਣ ਦਾ ਇਹ ਹੈ ਕਿ ਹੋਰ ਵਾਲਾ ਕੁਛ ਆ ਜਿਹੜਾ ਛੱਡਣ ਵਾਲਾ ਹੁੰਦਾ ਹਨਾ। ਸੋ ਹੋਰ ਭੋਲੇ ਆਪਣੇ ਸਭ ਗੱਲਬਾਤ ਪੂਰਾ ਘੈਂਟ, ਹਮੇਸ਼ਾ ਖੁਸ਼ ਰਹਿਣਾ ਵੀ ਲੈਜੈਂਡ ਬਹੁਤ ਜ਼ਿਆਦਾ ਨੇ ਹਨਾ, ਵੀ ਜਿੰਨਾ ਜਿੰਨਾ ਨਾਲ ਚਾਹ ਪੀਤੀ ਹੈ ਉਹ ਕਹਿੰਦਾ ਬਾਈ ਦੇ ਕਹਿੰਦਾ ਮੇਰੇ ਕੋਈ ਯਾਦ ਨੀ, ਪਰ ਜਿੰਨਾ ਜਿੰਨਾ ਨਾਲ ਦਾਰੂ ਪੀਤੀ ਹੈ ਕਹਿੰਦਾ ਉਹ ਮੈਨੂੰ ਕਿੱਥੇ ਮੇਰੇ ਦਿਲ ਦੇ ਕੋਨੇ ਚ ਬੈਠੇ ਨੇ। ਅੱਛਾ, ਤੇ ਤੜਕੇ ਤੋਂ ਲੈ ਕੇ ਸ਼ਾਮ ਤੱਕ ਲੋਕਾਂ ਦੇ ਕੰਮਾਂ ਚ ਬਾਈ ਜ਼ਿਆਦਾ ਬਿਜੀ ਰਹਿੰਦੇ ਹਨਾ, ਸਮਾਜ ਸੇਵਾ, ਨਵਾਂ ਪੈਸਾ ਲੈਤਾ ਨੀ ਕਿਸੇ ਨਾਲ ਲੈਣਾ। ਉਹ ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤੇ ਅੱਜ ਬਾਈ ਨਾਲ ਮੈਂ ਸਵਾਬ ਬਣਿਆ ਸੀਗਾ, ਘਰੇ ਆਏ ਸੀ, ਮੈਂ ਗੱਲਾਂ ਬਾਤਾਂ ਕਰਦੇ ਆ, ਤੇ ਹਮੇਸ਼ਾ ਖੁਸ਼ ਰਹਿਣਾ ਜਦੋਂ ਫੋਨ ਤੇ ਗੱਲਬਾਤ ਹੁੰਦੀ ਹੈ, ਬਸ ਚੜ੍ਹਦੀ ਕਲਾ ਦੇ ਵਿੱਚ ਨਾ, ਚੜ੍ਹਦੀ ਕਲਾ ਚ ਰਹਿਣਾ ਵੀ ਚਾਹੀਦਾ। ਤੇ ਅੱਜ ਮੈਨੂੰ ਲੱਗਦਾ ਤੜਕੇ ਤੋਂ ਪੀਤੀ ਹੈ ਨਾ? ਕਹਿੰਦਾ ਜਦੋਂ ਘਰੋਂ ਬਾਹਰ ਨਿਕਲ ਜਾਂਦੇ ਆ ਫਿਰ ਕੋਈ ਮਨਾ ਨੀ ਕਰਦਾ, ਕਹਿੰਦਾ ਬਾਈ, ਕਹਿੰਦਾ ਮੈਂ ਫਿਰ ਮੈਨੂੰ ਐਂ ਲੱਗਦਾ ਹੁੰਦਾ ਮੈਂ ਇੱਕ ਗਾਣਾ ਸਾਡਾ ਸੀਗਾ, ਕਹਿੰਦਾ ਮੈਨੂੰ ਚੜ੍ਹਦੀ ਨੀ ਅੱਜ ਕੱਲੇ ਨੂੰ, ਪੂਰੀ ਬੋਤਲ ਕਰਤੀ ਥੱਲੇ ਨੂੰ, ਜਿਹੜਾ ਪਾ ਗਿਆ ਵਹਿਮ ਸਰਾਧਾਂ ਦਾ ਸਾਲਾ ਮਰ ਜੇ ਜੱਗਰ ਕਾ ਬਾਰੂ, ਕਹਿੰਦਾ ਬੜਾ ਦੁੱਖ ਲੱਗਦਾ ਹੈ ਬਾਈ ਓਏ ਜਦ ਕੋਈ ਯਾਰ ਨੀ ਪੀਂਦਾ ਦਾਰੂ ਹਨਾ, ਫਿਰ ਔਖਾ ਲੱਗਣ ਲੱਗਿਆ ਹਨਾ ਜਦੋਂ ਕੋਈ ਦੂਜਾ ਮਨਾ ਕਰ ਦੇਵੇ, ਪਤਾ ਨੀ ਕਿਉਂ, ਨਾਲੇ ਪਤਾ ਵੀ ਨਸ਼ਾ ਤਾਂ ਮੇਰੇ ਵਾਲੇ ਨੇ ਮੈਨੂੰ ਕਰਨਾ, ਉਹਦੇ ਉਹਨੂੰ ਕਰਨਾ ਹਨਾ, ਫਿਰ ਵੀ ਜੀਜਾ ਲੱਗਣ ਹਟ ਜਾਂਦਾ। ਇਹਦੇ ਵਿੱਚ ਜੇ ਗਾਣੇ ਜਿਹੜੇ ਵੀ ਕਰੈਕਟਰਾਂ ਦੇ ਨਾਂ ਲਿੱਤੇ ਗਏ ਨੇ, ਕਿਸੇ ਨਾਲ ਕੋਈ ਮਤਲਬ ਏਦਾਂ ਦੀ ਗੱਲਬਾਤ ਨਹੀਂ ਕਿ ਜਾਣ ਕੇ ਬੋਲੇ ਗਏ ਨੇ, ਉਹ ਕਾਫੀ ਲਾਈਨ ਅਸੀਂ ਜੋੜੀ ਸੀਗੀ। ਤੇ
ਭੋਲਾ ਸਾਡੇ ਮਾਮੇ ਦਾ ਮੁੰਡਾ ਹਮੇਸ਼ਾ ਖੁਸ਼ ਰਹਿਣ ਵਾਲਾ। ਤੇ ਘਰੇ ਬਾਲ ਬੱਚੇ ਕੌਣ ਕੌਣ ਨੇ ਬਾਈ? ਇੱਕ ਨੂੰਹ, ਇੱਕ ਪੁੱਤ, ਇੱਕ ਮਿਸਿਜ ਆ, ਪੰਜੇ ਜੀ ਆ। ਤੇ ਕਦੇ ਘਰੋਂ ਮਨਾ ਨੀ ਕੀਤਾ ਵੀ ਇੱਕ ਦਿਨ? ਹਾਂ ਬੇਟ, ਓਕੇ। ਕਦੇ ਘਰ ਘਰੋਂ ਮਨਾ ਨੀ ਕੀਤਾ ਵੀ ਯਾਰ ਉਹਦਾ ਹੁਣ ਪੋਤਾ ਜਾਊਗਾ, ਮੈਂ ਹੁਣ ਬਾਗਵੇ ਨਾਲ ਆਇਆ। ਹਾਂ ਆ ਦੱਦੂ ਆ ਗਏ, ਆ ਚੱਕੂ ਕਰਦੀ। ਠੀਕ ਹੈ ਠੀਕ ਹੈ ਠੀਕ ਹੈ। ਮੈਂ ਵਾਰ ਵਾਰ ਇਹੀ ਕਹੂੰਗਾ, ਮੈਂ ਦਾਰੂ ਨੂੰ ਪ੍ਰਮੋਟ ਨਹੀਂ ਕਰਦਾ। ਦਾਰੂ ਇੱਕ ਦੇਖੋ ਸਿਹਤ ਲਈ ਬਹੁਤ ਹਾਨੀਕਾਰਕ ਹੈ, ਪਰ ਇਸ ਬੰਦੇ ਨੇ ਮਿਸਾਲ ਪੈਦਾ ਕੀਤੀ ਵੀ 45 ਸਾਲ ਪੀਣ ਤੋਂ ਬਾਅਦ। ਬਾਈ ਕਿੰਨੀ ਉਮਰ ਚ ਪਹਿਲਾਂ ਲੱਗ ਗਈ? ਕਿੰਨੀ ਉਮਰ ਸੀ ਜਿਸ ਦਿਨ ਪੀਤਾ ਪਹਿਲਾਂ ਪਿਕ ਲਾਇਆ ਸੀ? ਮੈਂ ਮੈਟ੍ਰਿਕ ਜੋ ਕਰੀ ਹੈ 76 ਚ, ਹਾਂ ਉਦੋਂ 8 ਰੁਪਏ ਬੋਤਲ ਸੀ। ਅੱਛਾ, ਦਸਵੀਂ ਪਾਰਟੀ ਕਰੀ, ਨੌਵੀਂ ਚ। ਹਾਂ, ਵਿਦਾਇਗੀ ਪਾਰਟੀ ਹੁੰਦੀ ਹੈ ਕਿ 10ਵੀਂ ਕਲਾਸ ਦੀ ਵਿਦਾਇਗੀ ਪਾਰਟੀ, ਕਾਲਜ ਚ ਜਾਣ ਕੱਢ ਲੈ ਗਈ ਪਾਰਟੀ, 2 ਰੁਪਏ ਇਕੱਠੇ ਕਰਕੇ ਬੋਤਲ ਲਿਆਂਦੀ ਉਦੋਂ। ਹਾਂ 8 ਰੁਪਏ ਵਹਿਮ ਤਾਂ ਮਤਲਬ ਸ਼ਰੀਰ ਦਾ ਗਾਣਾ ਆਇਆ ਸੀਗਾ। ਕਿਹੜਾ? ਆਪਣਾ ਮੇਰੇ ਹਾਂ ਗਿਆ ਮਟਿਆਲਾ ਪਹਿਨ ਸੂਕ ਦੀਆਂ ਸਲਵਾਰਾਂ ਤੇ ਕਦੇ ਨੀ ਆਉਂਦੀ ਜੱਟਾ ਗਾਣਾ ਵੀ ਮੈਂ ਸਮਝਾਉਂਦੀ ਕਦੇ ਅੱਖੇ ਲੱਗਿਆ ਉਹ ਗਾਣਾ ਲਵਾਇਆ ਸੀ। ਅੱਛਾ, ਉਹ ਗਾਣਾ ਲਵਾ ਕੇ ਗਾਹਾਂ ਹੈਡ ਮਾਸਟਰ ਨੂੰ ਸ਼ਿਕਾਇਤ ਕਰਤੀ ਕਿਸੇ ਮਾਸਟਰ ਨੇ ਵੀ ਇਹਦਾ ਭੋਲਾ ਗਾਣੇ ਵਾਲਾ ਆ ਗਾਣਾ ਲਵਾਉਂਦਾ। ਅੱਛਾ, ਫਿਰ ਮੈਂ ਕਿਹਾ ਵੀ ਗਾਣੇ ਆਪਣੇ ਸਕੂਲ ਚ ਹੀ ਨੇ, ਕਿੱਦਾਂ ਸੋਚਦੇ ਕਿੱਦਾਂ ਲੈਣੇ ਕਦੋਂ? ਅੱਛਾ, ਹਾਂ ਬਿਮਾਰ ਕਦੇ ਨੀ? ਕਦੇ ਵੀ? ਮੈਂ ਪਹਿਲਾਂ ਕਿਹਾ ਸੀ ਬਿਮਾਰ ਉਦੋਂ ਹੁੰਦਾ ਬੰਦਾ ਦਿਮਾਗ ਤੋਂ, ਹੈ ਨਾ, ਜੇ ਦਿਮਾਗ ਤੋਂ, ਦਿਮਾਗ ਚ ਟੈਨਸ਼ਨ ਹੈ ਫਿਰ ਚਾਹੇ ਤੁਸੀਂ ਚਾਹ ਪੀਨੇ ਹੋ। ਕਈ ਬੰਦੇ ਚਾਹ ਪੀ ਕੇ ਵੀ ਬਾਕੀ ਚ ਲੱਤ ਮਾਰ ਦਿੰਦੇ, ਕਈ ਬੰਦੇ ਦਾਰੂ ਪੀ ਕੇ ਵੀ ਇੰਨੇ ਸੈਂਸ ਚ ਰਹਿੰਦੇ ਨੇ ਕਿ ਉਹ। ਅੱਜ ਵੀ ਆਪਣੇ ਇੰਟਰਵਿਊ ਕਰਨ ਦਾ ਮਤਲਬ ਇਹੀ ਸੀਗਾ ਕਿ ਮਿਸਾਲ ਦਿੰਦਾ ਮੈਂ, ਇਹ ਮੈਟਰ ਨਹੀਂ ਕਰਦਾ ਹੁੰਦਾ। ਕਈ ਲੋਕਾਂ ਨੇ ਸ਼ਰਾਬ ਨੂੰ ਬਹੁਤ ਜ਼ਿਆਦਾ ਬਦਨਾਮ ਕੀਤਾ। ਇਹ ਸੱਚ ਹੈ ਕਿ ਦਾਰੂ ਪੀ ਕੇ ਸਭ ਪਤਾ ਹੁੰਦਾ ਕਿ ਮੇਰੀ ਭੈਣ ਹੈ ਕਿ ਮੇਰੀ ਮਾਂ ਹੈ, ਸਭ ਪਤਾ ਹੁੰਦਾ। ਉਹ ਬਕਵਾਸ ਕਰਦੇ ਨੇ, ਉਹ ਸਿਰਫ ਤੇ ਸਿਰਫ ਉਹ ਦਾਰੂ ਨੂੰ ਬਦਨਾਮ ਕਰਦੇ ਨੇ ਉਹ ਲੋਕ ਜਿਹੜੇ ਕਹਿੰਦੇ ਨਹੀਂ ਜੀ ਮੇਰੇ ਤਾਂ ਦਾਰੂ ਪੀਤੀ ਹੋਈ ਸੀ ਨਾ। ਵੀ ਇੱਥੇ ਤਾਂ ਮਿਸਾਲ ਦੇਣ ਲੱਗਿਆ ਕਿ ਸਾਡਾ ਭੋਲਾ ਕਾਹਦੇ ਲਾਲਾ ਐਨ ਸ਼ਾਨਦਾਰ ਸਰਦਾਰਾਂ ਵਾਂਗੂ ਦਾਰੂ ਪੀਤੀ ਹੈ ਬਾਈ ਨੇ, ਤੇ ਦਾਰੂ ਨੂੰ ਬਦਨਾਮ ਨਹੀਂ ਕੀਤਾ, ਤੇ ਦਾਰੂ ਲਿਮਿਟੇਸ਼ਨ ਦੇ ਵਿੱਚ ਵੀ ਪੀਤੀ ਹੈ ਬਾਈ ਨੇ, ਇੱਦਾਂ ਦੀ ਗੱਲਬਾਤ ਨਹੀਂ। ਤੇ ਹੁਣ ਦਾਰੂ ਤੇ ਲੰਬੀ ਇੰਟਰਵਿਊ ਸੀ, ਕੀ ਕਰ ਸਕਦੇ ਬਸ ਇੰਨੀ ਗੱਲਬਾਤ ਹੈ ਕਿ ਹਾਕੀ ਵੀ ਖੇਡੀ ਹੈ ਬਹੁਤ, ਪੰਜਾਬ ਲੈਵਲ ਤੇ ਖੇਡੀ ਹੈ, ਤੇ ਪਰਿਵਾਰ ਨਾਲ ਤਰੱਕੀ ਵੀ ਕਰੀ ਹੈ, ਤੇ ਸਰਕਲ ਵੀ ਵਧਿਆ, ਹਮੇਸ਼ਾ ਖੁਸ਼ ਵੀ ਰਹਿੰਦਾ, ਹੈ ਨਾ। ਮੈਂ ਵਾਰ ਵਾਰ ਫਿਰ ਕਹੂੰਗਾ ਕਿ ਵੀਡੀਓ ਦੇਖ ਕੇ ਨਾ ਹੋਏ ਕਿ ਤੁਸੀਂ ਦਾਰੂ ਪੀਣ ਲੱਗ ਜਾਓ, ਉਹਨੂੰ 45 ਸਾਲ 'ਚ ਕੁਛ ਨਹੀਂ ਹੋਇਆ ਸੀ। ਪਰ ਇਹ ਦੱਸਿਆ ਵੀ ਜੇ ਤੁਸੀਂ ਦਿਮਾਗ ਤੋਂ, ਹੈ ਨਾ, ਦਿਮਾਗ ਤੋਂ ਤੁਸੀਂ ਕਦੇ ਨਹੀਂ ਮਤਲਬ ਸਟ੍ਰੈਸ ਹੈ ਨਹੀਂ ਤੁਹਾਨੂੰ, ਤਾਂ ਤੁਸੀਂ ਅੱਗੇ ਵੱਧ ਸਕਦੇ ਹੋ, ਕੁਛ ਵੀ ਕਰ ਸਕਦੇ ਹੋ, ਨਾਮੁਮਕਿਨ ਕੁਛ ਵੀ ਨਹੀਂ। ਕਹਿੰਦੇ ਪੰਜਾਬੀ ਸਿਨੇਮਾ ਤੇ ਸੰਗੀਤ ਜਗਤ ਦੀ ਹੋਰ ਲੇਟੈਸਟ ਅਪਡੇਟਸ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਤੜਕਾ ਪੰਜਾਬੀ ਲਾਈਕ ਕਰੋ ਤੇ ਯੂਟਿਊਬ ਚੈਨਲ ਸਬਸਕ੍ਰਾਈਬ ਕਰੋ।